दिमाग जिहड़ा है वो एक जनरेटर है, उत्थे गुच्छा है तारां दा, वो तार कोई शॉर्ट हुंदी है, वो करंट मारदी है जिहदे कारण ये दौरा पैना शुरू हुंदा, जिहदे कारण बंदा बेहोश होके डिग जांदा। कई बार होंगे कि बंदा बैठा बैठा गल करते 5 सेकंड गायब हो गया, वो अपने कुछ हरकत जी करी जा रहे हैं, कुछ फेंट हो गया, फेंट ना भी हो गया बंदा चुप हो गया, उन्हें पता नहीं चलेगा आस पास कुछ की गल कर रहे थे, उन्हें की गल करनी से चुप हो गया, वो खुद ही नहीं कर पा रहे। अक्सर कई बार एक खबर सुनी होगी कि तुरते तुरते दौरा पै गया तो व्यक्ति डिग पिया, गड्डी चलांदा सीगा दौरा पै गया तो एक्सीडेंट हो गया तो जानू भी जड़ा कि हाथ धोना पिया। मिर्गी का दौरा एक यहोजा ना, बड़े सारे टोटके लोग ये करते हैं, घरेलू नुस्खे होन कई तरह दियाँ इनू लैके जिहड़ियां अटकलां भी ने ते अफवाहां भी ने। मैडिकल की परिभाषा इसनू एपिलेप्सी कहते हैं। मिर्गी का जिहड़ा है कि ये बीमारी है अज बहुत वड्डा है कि अपने आप दे विच घर करदी जा रही है। इलाज इहदा संभव है, ये गल मैं तां आख रहा क्योंकि बहुत सारे लोग जिहड़े ने कि इस बीमारी दे नाल जिहड़ा है कि वह घिर भी रहे ने, इलाज दे पक्खों जिहड़ा है कि हालांकि लोगों इन्नी जागरूकता नहीं है। मेरे नाल इस वेले डॉक्टर संदीप गोयल ने, माहर ने, कई दहाकियों तो जिहड़ा है कि इस बीमारी का इलाज करते आए हैं, मौजूदा समय हालात की ने जानकारी इन्हां को लेने हैं। डॉक्टर साहब स्वागत है पीटीसी। सत श्री अकाल जी। सब तो पहला सारे दर्शकों को इन्हां कहना चाहूँगा कि अज राष्ट्रीय मिर्गी दिवस है। मिर्गी एक ऐसी जी बीमारी है जिहड़ी कि जरा भी अनकॉमन नहीं। जाहिर जी गल है जे मैनूं दौरा पैंदा या मैनूं मिर्गी, मैं जाके किसी नूं दसदा नहीं है कि मैनूं मिर्गी पै रही है या दौरा है, तो ही असीं देख जाणदे हां कि यार ये बहुत घट बंदियां नूं हुंदी है, जबकि ये तकलीफ सोचो एक या दो बंदियां नूं हैगी हैगी, यानी 1-2% प्रैवलेंस है इहदी। सो एक कॉमन बीमारी है, जानना जरूरी है कि ये कोई मंदबुद्धि विकार नहीं हैगा, ये एक यह जी प्रॉब्लम है जिहड़ी कि स्वस्थ बंदे नूं भी हो सकती है, किसी नूं भी हो सकती है, किसी भी उम्र च हो सकती है, बच्चों या उम्र दराज बंदियां च ज़्यादा पाई जाती है। ये चंगे भली शख्सियतां नूं हुई हुई है और प्रॉपर वो इलाज करते हैं तो ठीक रहते हैं। कई वड्डे स्पोर्ट्समैन, कई नामी पॉलिटिशियन, कई साइंटिस्ट इस तकलीफ ना अपने इलाज कराते रहे। जानना जरूरी है कि इलाज कराना। एक मेरा सवाल है डॉक्टर साहब, सब तो पहला तो ये दसो शुरुआत कितों मिर्गी की होंगी है, इनू तुसी बीमारी का एक ना दिता तो इलाज संभव है, शुरुआत कितों? शुरुआत ये तो पुराने अपने ग्रंथा च सारे लिखा हुआ कि मिर्गी नाम की तकलीफ है। ये तो मतलब जब तो इंसान है तद तो मिर्गी है, जानवरों च भी होंगी कि इंसान च होंगी है, ये तो जानवरों च भी देखो कि कभी कुत्ता तुरै डिग कंबिया तो ठीक हो गया, उस तो बाद सेकंड वास्ते ये तकलीफ होंगी है और मरीज उस तो बाद ठीक हो जाता। पर सवाल मेरा मैं मिनट टोक रहा हूँ, शुरुआत उतों ही आवेंगे कि शुरुआत कितों है, दिमागी बीमारी है या की चीज़? ये एब्सोल्युटली दिमागी बीमारी है। दिमाग जिहड़ा है वो एक जनरेटर है, उत्थे गुच्छा है तारा दा, वो तार कोई शॉर्ट हुंदी है, वो करंट मारदी है जिहदे कारण ये दौरा पैना शुरू हुंदा, जिहदे कारण बंदा बेहोश होकर डिग जांदा। सब तो आसान भाषा मैं लगता बीमारी की दसन, दिमाग का शॉर्ट सर्किट है। हाँ जी हाँ जी। स्टेजिज भी बनदियां जांदियां ने? नहीं, इहदी स्टेजिज नहीं हुंदियां, इहदे विच जानना जरूरी है कई तरह की हुंदी है। अच्छा। वड्डी मिर्गी, छोटी मिर्गी। वड्डी मिर्गी जो देखते हैं बंदा एकदम हाथ पैर आकड़ के दंदल पई बेहोश हो गया, थोड़ी देर बाद उठ गया। कई बार छोटी मिर्गी हुंदी जिदा मैं तुहाडे नाल गल कर रहा, हां 2 सेकंड पॉज कर गया, पता नहीं चलिया। इह भी उहदा ही पार्ट है, इह भी उहदा ही पार्ट है। कई बार हुंदा कि बंदा बैठा बैठा गल करदे 5 सेकंड गायब ही हो गया, वो अपने कुछ हरकत जी करी जा रहा, कुछ फेंट हो गया जिन्होंने। हाँ, फेंट ना भी हो बंदा चुप हो गया, उन्हें पता नहीं चलेगा आस पास तुसी की गल कर रहे, उन्हें की गल करनी सी, चुप हो गया, वो खुद ही नहीं कर पा रहे। ये भी हिस्सा जिहड़ा कि मिर्गी दा ही है, ये भी हैगा, ये भी उन्ना ही कॉमन है जिन्ना कि वड्डी मिर्गी। ये चीज़ां तां आंदियां अक्सर जदों असीं इलाज नहीं करवाउंदे। खैर हुण दे टाइम च मैं कहूँगा लोकी जागरूक हो गए ने, पहला तो जदों अज तो आप 25 साल हो गए तो इलाज करते इस तकलीफ का, मैनू तो मैं देखता आ रहा है पहला तो लोग मतलब वो जो जादू टूना ये वो लटर भूत प्रेत सब कढ के ही आते थे, लेकिन हुण समा बदला, लोग एजुकेटिड हो गए, समझदार हो गए और अपनी तकलीफ में जानन लग गए और
ਹੁਣ ਇਹ ਵੀ ਸਮਝਣ ਲੱਗ ਗਏ ਕਿ ਇਸ ਜੇ ਬੰਦਾ ਕੋਈ ਐਪੀਲੈਪਟਿਕ ਆ ਉਹ ਆਪਣੀ ਨੋਰਮਲ ਜ਼ਿੰਦਗੀ ਜੀ ਸਕਦਾ, ਸਭ ਕੁਛ ਵਧੀਆ ਕਰ ਸਕਦਾ, ਡਾਕਟਰ ਬਣ ਸਕਦਾ, ਪੜ੍ਹਿਆ ਲਿਖਿਆ ਵੱਡਾ ਡਾਕਟਰ ਬਣ ਸਕਦਾ ਔਰ ਸਾਇੰਟਿਸਟ ਬਣ ਸਕਦਾ, ਸਭ ਕੁਛ ਕਰ ਸਕਦਾ ਉਹ ਜ਼ਿੰਦਗੀ ਦੇ ਵਿੱਚ, ਪੂਰੀ ਪੂਰੀ ਪੋਸੀਬਿਲਟੀ ਹੈ ਕਿ ਉਹ ਆਪਣੀ ਨੋਰਮਲ ਜ਼ਿੰਦਗੀ ਜੀਏਗਾ ਔਰ ਕਿਸੇ ਵੀ ਤਰ੍ਹਾਂ ਐਕਸੈਪਟ ਕੁਛ ਮੰਦਬੁੱਧੀ ਬੱਚਿਆਂ 'ਚ ਵੀ ਜਿਹੜੀ ਮਿਰਗੀ ਹੁੰਦੀ ਜਿਹੜੀ ਅਸੀਂ ਕਹਿੰਦੇ ਕਿ ਯਾਰ ਉਹਨਾਂ ਨੂੰ ਪ੍ਰੋਬਲਮ ਹੁੰਦੀ, ਪਰ ਜੇ ਕੋਈ ਸਿੰਪਲ ਐਪੀਲੈਪਟਿਕ ਹੈ ਹੀ ਹੈਜ਼ ਆਲ ਦਾ ਰਾਈਟਸ ਟੂ ਲਿਵ ਫੁੱਲੀ, ਇਹ ਕਿਸੇ ਵੀ ਤਰ੍ਹਾਂ ਕੋਈ ਵਿਕਾਰ ਨਹੀਂ ਗਿਣਾ ਕਿ ਜਿਹਦੇ ਕਾਰਨ ਬੰਦੇ 'ਚ ਹੀਣਤਾ ਆ ਜਾਏ, ਇਹ ਇਨਸਾਨ ਪ੍ਰੋਪਰ ਜ਼ਿੰਦਗੀ ਜੀਏਗਾ, ਪ੍ਰੋਪਰ ਪੜ੍ਹੇਗਾ, ਲਿਖੇਗਾ, ਕਮਾਏਗਾ, ਆਪਣਾ ਪਰਿਵਾਰ ਪੈਦਾ ਕਰੇਗਾ ਔਰ ਅੱਗੇ ਚੱਲੇਗਾ। ਕਈ ਵਾਰੀ ਕੀ ਫੈਮਿਲੀਜ਼ ਦੇ ਵਿੱਚ ਹੋ ਜਾਂਦਾ ਕਿ ਛੋਟੀ ਉਮਰ 'ਚ ਹੋਵੇ ਅਤੇ ਇੱਕ ਮਾਂ ਪਿਓ ਦੇ ਦਿਮਾਗ 'ਚ ਪੈ ਜਾਂਦਾ ਕਿ ਬੱਚਾ ਮੇਰਾ ਮੈਂਟਲੀ ਰਿਟਾਇਰਡ ਹੋ ਗਿਆ, ਅੱਗੇ ਨਹੀਂ ਵੱਧ ਸਕਦਾ, ਕਿ ਅਕੋਰਡਿੰਗ ਟੂ ਦੀ ਇਹ ਮੈਡੀਸਨ ਜਾਂ ਅਕੋਰਡਿੰਗ ਟੂ ਦੀ ਏਜ ਇਹ ਚੀਜ਼? ਸਰ ਦੋਨੋਂ ਚੀਜ਼ਾਂ ਅਲੱਗ ਕਰਨੀਆਂ, ਮੈਂਟਲ ਰਿਟਾਰਡੇਸ਼ਨ ਇਜ਼ ਅ ਸੈਪਰੇਟ ਪ੍ਰੋਬਲਮ, ਐਪੀਲੈਪਸੀ ਅਟੈਕਸ ਆਰ ਮੋਰ ਕਾਮਨ ਇਨ ਮੈਂਟਲ ਰਿਟਾਰਡਡ ਪੀਪਲ, ਬਟ ਬਾਕੀ ਬੰਦਿਆਂ ਵੀ ਵੀ ਤਾਂ ਹੈਗਾ ਨਾ, ਠੀਕ ਹੈ, ਪਰ ਉਹ ਤਾਂ ਮੈਂਟਲੀ ਰਿਟਾਰਡਡ ਨਹੀਂ। ਫੇਮਸ ਪਰਸਨੈਲਿਟੀ, ਫੇਮਸ ਫੀਲਡਰ ਜੌਂਟੀ ਰੋਡਸ, ਕਈ ਫੇਮਸ ਸ਼ਖਸੀਅਤਾਂ ਜਿਨ੍ਹਾਂ ਦਾ ਅਸੀਂ ਨਾਮ ਨਹੀਂ ਲੈ ਸਕਦੇ, ਜੋ ਕਿ ਅੱਜ ਪ੍ਰਮੁੱਖਤਾਵਾਂ ਦੇ ਨੇ ਜਿਹੜੇ ਕਿ ਐਪੀਲੈਪਟਿਕ ਨੇ, ਵਧੀਆ ਜ਼ਿੰਦਗੀ ਚੱਲ ਰਹੀ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੀ ਹੈ ਨਹੀਂ। ਉਹੀ ਵਿੱਚ ਗੱਲ ਫਿਰ ਮੈਂ ਟੋਕ ਰਿਹਾ ਤੁਹਾਨੂੰ ਕਿ ਇੱਕ ਜਿਹੜਾ ਹਵਾ ਵੀ ਇਹਨੂੰ ਲੈ ਕੇ ਬਣਿਆ ਹੋਇਆ ਵੈ, ਇਲਾਜ ਸੰਭਵ ਹੈਗਾ ਇਹਦਾ? ਇਲਾਜ ਪੂਰੀ ਤਰ੍ਹਾਂ ਸੰਭਵ ਹੈ ਜੇ ਅਸੀਂ ਮਿਰਗੀ ਕਿਸੇ ਨੂੰ ਡਾਇਗਨੋਸ ਹੁੰਦੀ ਹੈ ਅਤੇ ਉਹਦਾ ਇਲਾਜ ਬਹੁਤ ਵਧੀਆ ਤਰੀਕੇ ਨਾਲ ਸੰਭਵ ਹੈ। ਹੁਣ ਬਹੁਤ ਤਰ੍ਹਾਂ ਦੀ ਦਵਾਈਆਂ ਆ ਗਈਆਂ, ਕਈ ਤਰ੍ਹਾਂ ਦੇ ਇਲਾਜ ਆ ਗਏ, ਜੇ ਅਸੀਂ 100 ਮਰੀਜ਼ ਮਿਰਗੀ ਦਾ ਹੈ, ਐਟਲੀਸਟ 95% ਤੋਂ 96% ਲੋਕ ਆਪਣੀ ਨੋਰਮਲ ਜ਼ਿੰਦਗੀ ਜੀ ਸਕਦੇ ਦਵਾਈ ਲੈਂਦੇ ਹੋਏ। ਕੁਛ ਮਰੀਜ਼ਾਂ ਨੂੰ ਦਵਾਈ ਥੋੜ੍ਹੀ ਦੇਰ ਚੱਲਣੀ ਹੁੰਦੀ, 6 ਮਹੀਨੇ, ਕਿਸੇ ਨੂੰ ਸਾਲ, ਕਿਸੇ ਨੂੰ 2 ਸਾਲ, ਕਿਸੇ ਨੂੰ 3 ਸਾਲ, ਹਾਂ ਕੁਛ ਮਰੀਜ਼ਾਂ ਨੂੰ 10 ਸਾਲ ਜਾਂ ਉਮਰ ਤੱਕ ਲੈਣੀ ਪੈ ਸਕਦੀ ਹੈ, ਲੇਕਿਨ ਉਹ ਨੋਰਮਲ ਜ਼ਿੰਦਗੀ ਜੀਂਦਾ। ਹਾਂ 4-5% ਇੱਕ ਰਿਸਕ ਰਹਿੰਦਾ ਹੀ ਹੈ ਕਿ ਉਹ ਦੌਰੇ ਉਹਨਾਂ ਦੇ ਕੰਟਰੋਲ ਨਹੀਂ ਹੁੰਦੇ, ਫਿਰ ਵੀ ਉਹਨਾਂ ਦੇ ਵਿੱਚ ਵੀ ਜੇ ਪ੍ਰੋਪਰ ਇਲਾਜ ਕਰਾਵਾਂਗੇ ਕਾਫੀ ਹੱਦ ਤੱਕ ਸੰਭਲੇ ਰਹਾਂਗੇ। ਠੀਕ ਹੈ, ਅਤੇ ਡਾਕਟਰ ਸਾਹਿਬ ਇੱਕ ਚੀਜ਼ ਹੋਰ ਜਾਣਨੀ ਚਾਹਾਂਗੇ, ਇਹਦਾ ਵੈਦਰ ਦੇ ਨਾਲ ਵੀ ਕੁਛ ਚੇਂਜ ਇਹਦਾ ਹੁੰਦਾ ਹੈ, ਅਸਰ ਹੁੰਦਾ ਵੈ, ਜਾਂ ਕਿਸੇ ਤਰੀਕੇ ਦਾ ਕੋਈ ਪ੍ਰੀਕੋਸ਼ਨਸ ਜਿਹੜੇ ਕਿ ਖਾਸ ਕਰਕੇ ਬੱਚਿਆਂ ਦੇ ਵਿੱਚ ਜਾਂ ਸਿਆਣਿਆਂ? ਨਹੀਂ ਨਹੀਂ, ਐਸਾ ਵੈਦਰ ਨਾਲ ਕੋਈ ਤਲੁਕ ਨਹੀਂ ਹੈ ਇਸ ਚੀਜ਼ ਦਾ, ਵੈਦਰ ਨਾਲ ਨਹੀਂ ਹੁੰਦਾ। ਬੱਚਿਆਂ 'ਚ ਹੁੰਦਾ ਬੁਖਾਰੀ ਦੌਰੇ ਹੁੰਦੇ, ਉਹਨੂੰ ਮਿਰਗੀ ਨਹੀਂ ਕਹਿੰਦੇ, ਬੁਖਾਰੀ ਦੌਰੇ ਹੁੰਦੇ ਕਿ ਬੁਖਾਰ ਚੜ੍ਹਦਾ ਅਤੇ ਦੌਰਾ ਪੈਂਦਾ, ਪਰ ਉਹਨੂੰ ਮਿਰਗੀ ਨਹੀਂ ਹੁੰਦੀ, ਉਹਨੂੰ ਦਵਾਈ ਨਹੀਂ ਦਿੰਦੇ ਅਸੀਂ। ਸੋ ਉਹ ਅਲੱਗ ਚੀਜ਼ ਹੈ, ਲੇਕਿਨ ਅਦਰਵਾਈਜ਼ ਮੌਸਮ ਦਾ, ਟਾਈਮ ਦਾ, ਕਿਸੇ ਚੀਜ਼ ਦਾ ਕੋਈ ਲੈਣਾ ਦੇਣਾ ਨਹੀਂ ਹੈ। ਅਖੀਰਲਾ ਸਵਾਲ ਹੈ ਤੁਹਾਨੂੰ, ਇਹਦੇ ਜਿਹੜੇ ਕਿ ਮਾਂ ਪਿਓ ਜਿਹੜੇ ਨਹੀਂ ਇਸ ਚੀਜ਼ ਨੂੰ ਜਾਣਦੇ ਜਾਂ ਬੱਚੇ ਨੂੰ ਸ਼ੁਰੂਆਤ 'ਚ ਸਿਮਟਮ ਹੋਣੇ ਸ਼ੁਰੂ ਹੋਣ, ਕਿਹੜੀਆਂ ਇਹੋ ਜਿਹੀਆਂ ਬੱਚੇ ਦੀਆਂ ਹਰਕਤਾਂ ਜਾਂ ਕੋਈ ਸਿਆਣਾ ਹੋਵੇ ਕਿਸੇ ਵੀ ਉਮਰ 'ਚ ਤੁਸੀਂ ਦੱਸਿਆ ਹੋ ਸਕਦੀ ਚੀਜ਼ ਕਿ ਧਿਆਨ ਰੱਖਿਆ ਜਾਵੇ ਅਤੇ ਅਪੀਲ ਕੀ ਕਰਦੇ ਹੋ ਕਿ ਬਚਾਵ ਕਿਸ? ਦੇਖੋ, ਜੇ ਬੱਚਾ ਬਿਨਾਂ ਸਾਹਮਣੇ ਖੇਡਦੇ ਡਿੱਗ ਜਾਏ, ਪੜ੍ਹਦੇ ਹੋਏ ਆਪਣੇ ਆਪ ਹੀ ਡਿੱਗ ਜਾਏ, ਕੁਛ ਪਲ ਡਿੱਗ ਕੇ ਹੱਥ ਪੈਰ ਆਕੜ ਕੇ ਬੰਦਾ ਉੱਠ ਜਾਏ ਬੱਚਾ, ਅਤੇ ਜਾਣੋ ਕਿ ਮਿਰਗੀ ਦਾ ਦੌਰਾ ਹੋ ਸਕਦਾ, ਬੇਹੋਸ਼ ਹੋ ਜਾਏ ਥੋੜ੍ਹੀ ਦੇਰ ਲਈ ਅਤੇ ਜਾਣੋ ਕਿ ਦੌਰਾ ਪੈ ਸਕਦਾ, ਬੱਚੇ ਦੀ ਸਟੱਡੀਜ਼ ਡਾਊਨ ਚਲੇ ਜਾਣ, ਜਾਂ ਕੁਛ ਗੱਲ ਉਸ ਕੁਛ ਪੱਲੇ ਸੁਣਨਾ ਬੰਦ ਕਰ ਜਾਏ ਤੁਹਾਨੂੰ, ਜਾਂ ਕਦੀ ਜਰਕ ਮਾਰੇ ਜ਼ੋਰ ਦੀ, ਇਹ ਜਾਣਨਾ ਜ਼ਰੂਰੀ ਹੈ। ਜਰਕ ਦਿਨੇ, ਰਾਤ ਨੂੰ ਨਹੀਂ, ਜਰਕ ਰਾਤੀ ਸਾਰੇ ਮਾਰਦੇ, ਦਿਨਿਆਂ ਦਾ ਜਰਕਿੰਗ ਕਰੇ, ਇਹ ਕੁਛ ਅਲਾਮਤਾਂ ਨੇ ਜਦੋਂ ਤੁਹਾਨੂੰ ਦੱਸਣਾ ਦੇਖਣਾ ਹੁੰਦਾ ਬੱਚੇ ਨੂੰ ਦੌਰਾ ਤਾਂ ਨਹੀਂ ਪੈ ਰਿਹਾ। ਸਿਆਣਿਆਂ ਦੇ ਵਿੱਚ ਵੀ ਇਹੀ ਚੀਜ਼ਾਂ ਕਾਊਂਟ ਹੁੰਦੀਆਂ? ਅਕਸਰ ਜਦੋਂ ਹੁੰਦਾ ਮਰੀਜ਼ ਬੇਹੋਸ਼ ਹੋ ਕੇ ਡਿੱਗ ਜਾਂਦਾ, ਯੂਜਲੀ ਇਹ ਪ੍ਰੋਬਲਮ ਦੀ, ਅਤੇ ਬਸ ਹਾਂ ਸਿਆਣੇ ਨੂੰ ਜਦੋਂ ਬੇਹੋਸ਼ ਹੋ ਰਿਹਾ ਤਾਂ ਜਾਣੋ, ਉਹਦਾ ਇਲਾਜ ਕਰਾਓ। ਅਪੀਲ ਕੀ ਕਰਦੇ ਹੋ ਕਿ ਇਸ ਬਿਮਾਰੀ ਤੋਂ ਬਚਿਆ ਜਾ ਸਕੇ? ਕਿਉਂਕਿ ਤੁਸੀਂ ਇਹਨਾਂ ਡਾਕਟਰੀ ਪੱਧਰ 'ਤੇ ਇਲਾਜ ਦੱਸਿਆ ਸੰਭਵ ਹੈ, ਬਟ ਫਿਰ ਵੀ ਇੱਕ ਅਪੀਲ ਕੀ ਕਰਦੇ ਹੋ ਕਿ ਕਿਹੜੀਆਂ ਚੀਜ਼ਾਂ 'ਤੇ? ਸਭ ਤੋਂ ਵੱਡਾ ਜਿਹੜਾ ਛੜਾ ਦਰਿਆ ਇੱਥੇ ਬਹਿ ਰਿਹਾ ਨਾ ਪੰਜਾਬ ਦੇ ਵਿੱਚ, ਨਸ਼ੇ, ਉਹ ਬੰਦ ਕਿਤੇ ਜਾਣ, ਮਿਰਗੀ ਅੱਧੀ ਗਾਇਬ ਹੋ ਜਾਣੀ ਪੰਜਾਬ 'ਚੋਂ। ਇਹਨੂੰ ਤੁਸੀਂ ਉਸ ਚੀਜ਼ ਨਾਲ ਕਿੱਦਾਂ ਰਿਲੇਟ ਕਰਦੇ ਹੋ ਥੋੜ੍ਹਾ ਇਹਦੇ ਬਾਰੇ? ਸਾਰੇ ਨਸ਼ੇੜੀਆਂ ਨੂੰ ਦੌਰੇ ਪੈਣ ਦੇ ਬਹੁਤ ਬਹੁਤ ਹਾਈ ਚਾਂਸ ਹੁੰਦੇ ਨੇ, ਕੋਈ ਨਸ਼ਾ ਹੈ ਜਾਂ ਨਹੀਂ ਜਿਹੜਾ ਦੌਰਾ ਨਹੀਂ ਕਰ ਸਕਦਾ, ਨਾਮ ਲੈ ਦਿਓ ਉਹੀ ਦੌਰਾ ਕਰ ਸਕਦਾ। ਕਿਰਪਾ ਕਰਕੇ ਬੰਦ ਕਰੋ ਤਾਂ ਕਿ ਦੌਰੇ ਨਾ ਪੈਣ, ਔਰ ਜੇ ਠੀਕ ਰਹੋਗੇ ਤਾਂ ਜ਼ਾਹਿਰ ਜੀ ਗੱਲ ਹੈ ਕਿ ਨਸ਼ਾ ਛੱਡੋਗੇ, ਦੌਰੇ ਘੱਟ ਜਾਣਗੇ, ਦੌਰੇ ਨਹੀਂ ਹੋਣਗੇ। ਤਰੀਕੇ ਦਾ ਹੋਵੇ, ਚਾਹੇ ਉਹ ਸਮੋਕ ਦਾ ਹੋਵੇ, ਸ਼ਰਾਬ ਦੇ ਨਾਲ ਵੀ, ਸਮੋਕਿੰਗ ਨਾਲ ਨਹੀਂ, ਸ਼ਰਾਬ ਨਾਲ, ਅਤੇ ਜਿਹੜੇ ਹੁਣ ਓਪੀਓਇਡ ਕੰਪਾਊਂਡਸ ਹੈ, ਹਰ ਤਰ੍ਹਾਂ ਦਾ, ਕੋਈ ਵੀ ਕੋਈ ਟ੍ਰੈਵਲ, ਕੋਈ ਵੀ ਮੈਡੀਕਲ ਨਸ਼ਾ, ਕਿਸੇ ਤਰ੍ਹਾਂ ਦਾ, ਸਾਰੇ ਹੀ ਦੌਰੇ ਪਾਉਂਦੇ ਨੇ। ਇਲਾਜ ਇਹਦਾ ਸੰਭਵ ਹੈ? ਇਲਾਜ ਪੂਰੀ ਤਰ੍ਹਾਂ ਸੰਭਵ ਹੈ ਸਰ, ਇਲਾਜ ਪੂਰੀ ਤਰ੍ਹਾਂ ਸੰਭਵ ਹੈ, ਬਹੁਤ ਅੱਛੀ ਦਵਾਈਆਂ ਨੇ, ਔਰ ਟਾਈਮ ਟੂ ਟਾਈਮ ਇਲਾਜ ਜਾਣਨਾ ਹੈ ਕਿ ਮੈਨੂੰ ਜੇ ਮਿਰਗੀ ਹੈ ਦਵਾਈ ਲੈਣੀ ਹੈ, ਦਵਾਈ ਸਮੇਂ ਸਾਰ ਲੈਣੀ ਹੈ, ਡਾਕਟਰ ਨੂੰ ਟਾਈਮ ਟੂ ਟਾਈਮ ਦਿਖਾਉਣਾ, ਦਵਾਈ ਮਿਸ ਨਹੀਂ ਕਰਨੀ ਹੈ, ਨੀਂਦ ਬਰਾਬਰ ਰੱਖਣੀ, ਸਮੇਂ 'ਤੇ ਸੋਣਾ, ਸਮੇਂ 'ਤੇ ਉੱਠਣਾ, ਠੀਕ ਹੈ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਪੱਤਾ ਨਹੀਂ ਕਰਨਾ, ਤਾਂ ਕਿ ਜ਼ਿੰਦਗੀ ਸੁਖਾਲੀ ਚੱਲਦੀ ਰਹੇ। ਠੀਕ ਹੈ ਡਾਕਟਰ।
थैंक यू सो मच जी। ਇਹ ਸਨ ਡਾਕਟਰ ਸੰਦੀਪ ਗੋਇਲ ਜਿਨ੍ਹਾਂ ਨੇ ਮਿਰਗੀ ਦੀ ਬਿਮਾਰੀ ਨੂੰ ਲੈ ਕੇ ਪੂਰੀ ਡਿਟੇਲ 'ਚ ਜਾਣਕਾਰੀ ਦਿੱਤੀ ਹੈ ਕਿਸ ਤਰੀਕੇ ਨਾਲ ਸ਼ੁਰੂਆਤ ਹੁੰਦੀ ਹੈ, ਮੌਜੂਦਾ ਸਮੇਂ 'ਚ ਹਾਲਾਤ ਕੀ ਨੇ ਅਤੇ ਖਾਸ ਕਰਕੇ ਬਚਾਵ ਕਿਸ ਤਰੀਕੇ ਦੇ ਨਾਲ ਕੀਤੇ ਜਾ ਸਕਦੇ ਨੇ ਤਾਂ ਕਿ ਜਿਹੜੇ ਮਰੀਜ਼ ਨੇ ਉਹ ਸਵਸਥ ਰਹਿਣ। ਅਤੇ ਇੱਕ ਗੱਲ ਵੀ ਹੋਰ ਆਖੀ ਹੈ ਕਿ ਇਲਾਜ ਇਸ ਬਿਮਾਰੀ ਦਾ ਜਿਹੜਾ ਸੰਭਵ ਹੈ ਅਤੇ ਲੋਕ ਜਿਹੜਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਗਾਂਹ ਵੱਧ ਸਕਦੇ ਨੇ, ਇਸ ਬਿਮਾਰੀ ਤੋਂ ਜਿਹੜਾ ਛੁਟਕਾਰਾ ਪਾ ਸਕਦੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC ਨਿਊਜ਼, ਜਲੰਧਰ।